शिवानी ट्यूटोरियल देख रहे सारे लोगों ਨੂੰ जी आया जी। ਅੱਜ मैं ਤੁਹਾਨੂੰ ਕੁੜੀਆਂ ਲਈ ਇੱਕ ਬਹੁਤ ਹੀ ਸੋਹਣਾ ਜਿਹਾ हेयर स्टाइल ਦੱਸਣ ਲੱਗੀ ਹਾਂ। ਸਭ ਤੋਂ ਪਹਿਲੇ ਵਾਲਾਂ ਵਿੱਚ ਚੰਗੀ ਤਰ੍ਹਾਂ ਨਾਲ ਕੰਘੀ ਕਰ ਲਓ। ਹੁਣ ਸਿੱਧੇ ਹੱਥ ਤੇ ਤਰਫੋਂ ਥੋੜੇ ਜਿਹੇ ਵਾਲ ਲੈ ਕੇ ਇੱਕ ਗੁੱਤ ਬਣਾਓ। इस गुत्त नूं खब्बे पासे दी तरफ लै जाओ ते उस पासियों थोड़े जे खुले वाल लैके गुत्त विच मिला लो। ਹੁਣ इस गुत्त ਨੂੰ ਸਿੱਧੇ ਪਾਸੇ ਦੀ ਤਰਫ ਲੈ ਜਾਂਦੇ ਵੇ ਇਸ ਤਰੀਕੇ ਦੇ ਨਾਲ ਗੁੰਨ ਕੇ ਇੱਕ ਕਲਿੱਪ ਦੀ ਮਦਦ ਨਾਲ ਛੱਡ ਦਿਓ। ਹੁਣ ਖੱਬੇ ਹੱਥ ਦੇ ਪਾਸਿਓਂ ਥੋੜੇ ਜਿਹੇ ਵਾਲ ਲੈ ਕੇ ਗੁੱਤ ਬਣਾਓ। ਤੇ ਗੁੱਤ ਨੂੰ ਸਿੱਧੇ ਪਾਸੇ ਲੈ ਜਾ ਕੇ ਉਥੋਂ ਦੀ ਥੋੜੇ ਜਿਹੇ ਖੁੱਲੇ ਵਾਲ ਲੈ ਕੇ ਫਿਰ ਉਸੇ ਤਰੀਕੇ ਦੇ ਨਾਲ ਗੁੱਤ ਬਣਾਉਂਦੇ ਹੋਏ ਉਹਨੂੰ ਖੱਬੇ ਪਾਸੇ ਲੈ ਆਓ। इसी तरीके दे नाल असी इस डिजाइन नू अगे वधावांगे ते 3 डिब्बे बना के पिछे इस तरीके दा डिजाइन तैयार करांगे। ध्यान रहे कि गुत्ता बनांदे वक्त जद भी तुसी गुत्त छोड़ो ते ओदे नीचे क्लिप लगा दिओ।
ਇਹ ਦੇਖੋ ਹੁਣੇ ਸਾਡਾ ਡਿਜ਼ਾਈਨ ਤਿਆਰ ਹੋਣ ਵਾਲਾ ਹੈ। ਅਖੀਰ ਵਿੱਚ ਇਹ ਕਲਿੱਪ ਹਟਾ ਕਰਕੇ ਮੈਂ ਥੱਲੇ ਛੋਟੇ-ਛੋਟੇ ਰਬਰ ਬੈਂਡ ਲਾ ਰਹੀ ਹਾਂ। ਇਸ ਡਿਜ਼ਾਈਨ ਨੂੰ ਹੋਰ ਵੀ ਸੋਹਣਾ ਬਣਾਉਣ ਲਈ ਤੇ ਡਿਜ਼ਾਈਨ ਨੂੰ ਚੰਗੀ ਤਰ੍ਹਾਂ ਨਾਲ ਦਿਖਾਉਣ ਲਈ ਮੈਂ ਇਹਦੇ ਉੱਤੇ ਮੋਤੀਆਂ ਵਾਲੀ ਪਿੰਨ ਦਾ ਇਸਤੇਮਾਲ ਕਰ ਰਹੀ ਹਾਂ, ਇਸ ਤਰੀਕੇ ਦੇ ਨਾਲ। ਮੈਨੂੰ ਉਮੀਦ ਹੈ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਏਗਾ। ਇਸ ਡਿਜ਼ਾਈਨ ਨੂੰ ਤੁਸੀਂ ਜ਼ਰੂਰ ਟਰਾਈ ਕਰਨਾ। ਸਾਡਾ ਵੀਡੀਓ ਦੇਖਣ ਲਈ ਧੰਨਵਾਦ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।